ਗੁਰੂ ਪਿਆਰੇ ਸਰੋਤਿਓ, ਸਿੱਖ ਇਤਿਹਾਸ ਜੁਝਾਰੂ ਸਿੰਘਾਂ ਦੇ ਇਤਿਹਾਸ ਦੇ ਨਾਲ ਭਰਿਆ ਪਿਆ ਹੈ। ਉਹਨਾਂ ਜੁਝਾਰੂ ਸਿੰਘਾਂ ਦੇ ਵਿੱਚੋਂ ਭਾਈ ਸੁਖਦੇਵ ਸਿੰਘ ਬੱਬਰ ਦਾ ਵੀ ਨਾਮ ਸ਼ਾਮਲ ਹੈ। ਭਾਈ ਸੁਖਦੇਵ ਸਿੰਘ ਬੱਬਰ, ਜਿਹੜੇ ਕਿ ਚੜ੍ਹਦੀ ਜਵਾਨੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਅਤੇ ਉਹਨਾਂ ਦੇ ਜੀਵਨ ਦੀ ਇੱਕ ਖਾਸ ਗੱਲ ਇਹ ਵੀ ਹੈ ਕਿ ਉਹਨਾਂ ਦਾ ਜਿਸ ਦਿਨ ਜਨਮ ਹੋਇਆ ਉਸੇ ਹੀ ਦਿਨ ਉਹਨਾਂ ਦੀ ਸ਼ਹੀਦੀ ਹੈ। ਭਾਵ 9 ਅਗਸਤ ਨੂੰ ਉਹਨਾਂ ਦਾ ਜਨਮ ਹੁੰਦਾ ਹੈ ਅਤੇ 9 ਅਗਸਤ ਨੂੰ ਹੀ ਉਹਨਾਂ ਦੀ ਸ਼ਹੀਦੀ ਹੁੰਦੀ ਹੈ। ਕਿਵੇਂ ਭਾਈ ਸੁਖਦੇਵ ਸਿੰਘ ਬੱਬਰ ਪੁਲਿਸ ਦੀਆਂ ਨਜ਼ਰਾਂ ਦੇ ਵਿੱਚੋਂ ਬਚਦਿਆਂ ਹੋਇਆਂ ਆਪਣੀ ਨਿਤਮਰਾ ਦੀ ਜ਼ਿੰਦਗੀ ਦੇ ਵਿੱਚ ਕੰਮਕਾਰ ਕਰਦੇ ਨੇ, ਭਾਵ ਠੇਕੇਦਾਰੀ ਕਰਦੇ ਨੇ, ਅਤੇ ਕਿਵੇਂ ਉਹ ਵੈਰੀਆਂ ਨੂੰ ਸੋਧਦੇ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪ ਜੀ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜਦੋਂ ਆਪਾਂ ਭਾਈ ਸੁਖਦੇਵ ਸਿੰਘ ਬੱਬਰ ਦਾ ਮੁੱਢਲਾ ਜੀਵਨ ਵੇਖਦੇ ਹਾਂ ਤਾਂ ਉਹਨਾਂ ਦਾ ਜਨਮ 9 ਅਗਸਤ 1955 ਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਦਾਸੂਵਾਲ ਵਿਖੇ ਸਰਦਾਰ ਜਿੰਦ ਸਿੰਘ ਸੰਧੂ ਅਤੇ ਮਾਤਾ ਹਰਨਾਮ ਕੌਰ ਦੇ ਗ੍ਰਹਿ ਵਿਖੇ ਹੋਇਆ। ਆਪ ਜੀ 4 ਭਰਾਵਾਂ ਅਤੇ 3 ਭੈਣਾਂ ਦੇ ਵਿੱਚੋਂ ਸਭ ਤੋਂ ਛੋਟੇ ਸਨ। ਆਪ ਜੀ ਦੀ ਮੁਲਾਕਾਤ ਅਖੰਡ ਕੀਰਤਨੀ ਜਥੇ ਦੇ ਭਾਈ ਫੌਜਾ ਸਿੰਘ ਦੇ ਨਾਲ ਹੋਈ ਅਤੇ ਭਾਈ ਫੌਜਾ ਸਿੰਘ ਉਸ ਵਕਤ ਸ਼ਹੀਦ ਹੋ ਜਾਂਦੇ ਹਨ ਜਦੋਂ 13 ਅਪ੍ਰੈਲ 1978 ਨੂੰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਨਕਲੀ ਨਿਰੰਕਾਰੀਆਂ ਵੱਲੋਂ ਸਿੱਖ ਧਰਮ ਦੇ ਖਿਲਾਫ ਸ਼ਰੇਆਮ ਬੋਲਿਆ ਗਿਆ ਅਤੇ ਉਹਨਾਂ ਨੂੰ ਰੋਕਣ ਗਏ ਹੋਏ ਸਿੰਘਾਂ ਦੇ ਵਿੱਚ ਭਾਈ ਫੌਜਾ ਸਿੰਘ ਵੀ ਸਨ ਅਤੇ ਉੱਥੇ 13 ਸਿੱਖ ਸ਼ਹੀਦ ਹੁੰਦੇ ਨੇ ਅਤੇ 80 ਤੋਂ ਵੱਧ ਸਿੱਖ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਅਤੇ ਜਿਨ੍ਹਾਂ ਨੇ ਇਹ ਕਾਂਡ ਕੀਤਾ ਹੁੰਦਾ ਹੈ ਨਕਲੀ ਨਿਰੰਕਾਰੀਆਂ ਦਾ ਮੁਖੀ ਗੁਰਬਚਨ ਸਿੰਘ ਉਹਨੂੰ ਉਸ ਵਕਤ ਦੀ ਅਕਾਲੀ ਸਰਕਾਰ ਨੇ ਭਾਵ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਵਿੱਚੋਂ ਕੱਢ ਕੇ ਦਿੱਲੀ ਪਹੁੰਚਾ ਦਿੱਤਾ ਜਾਂਦਾ ਹੈ। ਉੱਥੋਂ ਹੀ ਸਮੇਂ ਦੀ ਹੁਕਮਰਾਨ ਅਤੇ ਨਕਲੀ ਨਿਰੰਕਾਰੀਆਂ ਦੇ ਵਿਰੁੱਧ ਭਾਈ ਸੁਖਦੇਵ ਸਿੰਘ ਬੱਬਰ ਦੇ ਮਨ ਦੇ ਵਿੱਚ ਇੱਕ ਐਸਾ ਉਬਾਲ ਆਉਂਦਾ ਹੈ ਕਿ ਇਹਨਾਂ ਨੇ ਆਪਣੇ ਤੌਰ 'ਤੇ ਉਹਨਾਂ ਨੂੰ ਸਜ਼ਾ ਦੇਣ ਦੇ ਵਾਸਤੇ ਫਿਰ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ, ਭਾਵੇਂ ਕਿ ਜੂਨ 1984 ਵੀ ਵਿਚਕਾਰ ਆਉਂਦਾ ਹੈ ਅਤੇ ਜੂਨ 1984 ਦੇ ਵਿੱਚ ਗੁਰੂ ਕੇ ਬਹੁਤ ਸਾਰੇ ਪਿਆਰੇ ਸ਼ਹੀਦ ਹੋ ਜਾਂਦੇ ਹਨ। ਭਾਈ ਸੁਖਦੇਵ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਪੰਥ ਦੀ ਵਿਗੜੀ ਹੋਈ ਹਾਲਾਤ ਦੇ ਨਾਲ ਗੰਭੀਰਤਾ ਦੇ ਨਾਲ ਵਿਚਾਰਾਂ ਕਰਦੇ ਹਨ। ਆਖਰ ਪੰਥ ਇਹ ਸੋਚਣ 'ਤੇ ਮਜਬੂਰ ਹੋ ਜਾਂਦਾ ਹੈ ਕਿ ਪੰਜਾਬ ਵਿੱਚ ਸਿੱਖਾਂ ਦਾ ਪੰਥ ਅਖਵਾਉਂਦੀ ਅਕਾਲੀ ਸਰਕਾਰ ਹੋਵੇ ਅਤੇ ਗੁਰੂ ਪੰਥ ਦੇ ਦੁਖੀ ਗੁਰੂ ਕੀ ਨਗਰੀ ਆ ਕੇ ਸਿੰਘਾਂ ਨੂੰ ਸ਼ਰੇਆਮ ਸ਼ਹੀਦ ਕਰਨ ਅਤੇ ਬਾਦਲ ਸਰਕਾਰ ਕਾਤਲਾਂ ਦੀ ਪਿੱਠ ਦੇ ਉੱਤੇ ਆਣ ਖਲੋਵੇ। ਇਸ ਤੋਂ ਵੱਧ ਨਮੋਸ਼ੀ ਦੀ ਗੱਲ ਕੀ ਹੋ ਸਕਦੀ ਹੈ। ਉਹਨਾਂ ਨੇ ਆਪਣੇ ਤੌਰ 'ਤੇ ਪੰਥ ਦੋਖੀਆਂ ਨੂੰ ਸਜ਼ਾਵਾਂ ਦੇਣ ਦਾ ਫੈਸਲਾ ਕੀਤਾ ਅਤੇ ਇਸ ਮਕਸਦ ਦੇ ਨਾਲ ਬੱਬਰ ਖਾਲਸਾ ਇੰਟਰਨੈਸ਼ਨਲ ਜਥੇਬੰਦੀ ਉਹਨਾਂ ਨੇ ਕਾਇਮ ਕੀਤੀ ਅਤੇ ਪੰਥ ਦੋਖੀਆਂ ਨੂੰ ਸੋਧਣ ਦਾ ਪ੍ਰਯੋਗ ਆਰੰਭ ਕਰ ਦਿੱਤਾ। ਭਾਈ ਸੁਖਦੇਵ ਸਿੰਘ ਤੋਂ ਇਲਾਵਾ ਉਹਨਾਂ ਦੇ ਨਾਲ ਭਾਈ ਤਲਵਿੰਦਰ ਸਿੰਘ ਪਰਮਾਰ, ਨਰੂੜ ਪਾਂਸਟਾ, ਭਾਈ ਅਮੋਲਕ ਸਿੰਘ ਜੋ ਕਿ ਨਕਲੀ ਨਿਰੰਕਾਰੀ ਕਾਂਡ ਵਿੱਚ ਸਖ਼ਤ ਜ਼ਖਮੀ ਹੋਏ ਸਨ, ਭਾਈ ਸੁਲੱਖਣ ਸਿੰਘ ਭੈਰੋਂਵਾਲ, ਭਾਈ ਅਨੋਖ ਸਿੰਘ ਬੱਬਰ, ਭਾਈ ਤਰਸੇਮ ਸਿੰਘ ਕਾਲਾ ਸੰਘੀਆ, ਭਾਈ ਬੰਧਾਵਾ ਸਿੰਘ ਸੰਧੂ ਚੱਠੇ, ਭਾਈ ਸੁਖਵਿੰਦਰ ਸਿੰਘ ਨਾਗੋਕੇ ਆਦਿ ਜਿਹੜੇ ਸਨ ਉਹ ਇਸ ਦੇ ਵਿੱਚ ਸ਼ਾਮਲ ਹੋਏ ਅਤੇ ਭਾਈ ਕੁਲਵੰਤ ਸਿੰਘ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਕੈਸ਼ੀਅਰ ਵੀ ਸਨ ਆਦਿ ਨੇ ਇਕੱਠਿਆਂ ਹੋ ਕੇ ਇੱਕ ਪੰਥ ਦੀ ਵੱਖਰੀ ਤਸਵੀਰ ਬਣਾਉਣ ਵਾਸਤੇ ਯਤਨ ਆਰੰਭ ਕਰ ਦਿੱਤੇ। ਇਸ ਵਾਸਤੇ ਉਹਨਾਂ ਨੇ ਗੁਰੀਲਾ ਯੁੱਧ ਨੀਤੀ ਜਿਹੜੀ ਸੀ ਉਹ ਅਪਣਾਈ। ਔਰ ਯਾਦ ਦਿਵਾਉਂਦਾ ਜਾਵਾਂ ਕਿ ਭਾਈ ਸੁਖਦੇਵ ਸਿੰਘ ਬੱਬਰ ਇਸ ਗੁਰੀਲਾ ਜੰਗ ਦੇ ਵਿੱਚ ਬਹੁਤ ਹੀ ਸਮਰੱਥ ਸਨ ਅਤੇ ਇਹਨਾਂ ਨੇ ਇੱਕ ਅਹਿਮ ਫੈਸਲੇ ਅਨੁਸਾਰ ਜਥੇਬੰਦੀ ਦਾ ਪਹਿਲਾ ਜਥੇਦਾਰ ਭਾਈ ਸੁਰਿੰਦਰ ਸਿੰਘ ਨਾਗੋਕੇ ਨੂੰ ਬਣਾਉਣ ਦਾ ਫੈਸਲਾ ਕੀਤਾ, ਪਰ ਭਾਈ ਸੁਰਿੰਦਰ ਸਿੰਘ ਨਾਗੋਕੇ ਨੇ ਇਹ ਜ਼ਿੰਮੇਵਾਰੀ ਸੰਭਾਲਣ ਤੋਂ ਅਸਮਰੱਥਾ ਜਤਾਈ। ਅਖੀਰ ਭਾਈ ਸੁਖਦੇਵ ਸਿੰਘ ਬੱਬਰ ਉਹਨਾਂ ਨੂੰ ਬੱਬਰ ਖਾਲਸਾ ਇੰਟਰਨੈਸ਼ਨਲ ਜਥੇਬੰਦੀ ਦਾ ਜਥੇਦਾਰ ਥਾਪਿਆ ਗਿਆ। ਭਾਈ ਕੁਲਵਿੰਦਰ ਸਿੰਘ ਕੈਸ਼ੀਅਰ ਅਤੇ ਭਾਈ ਕੁਲਬੀਰ ਸਿੰਘ ਬੱਬਰ ਪ੍ਰੈਸ ਸਕੱਤਰ ਨਿਯੁਕਤ ਕੀਤੇ ਗਏ। ਇਹਨਾਂ ਨੇ ਕੌਮਾਂਤਰੀ ਪੱਧਰ ਦੇ ਉੱਤੇ ਬੈਲਜੀਅਮ, ਜਰਮਨੀ, ਫਰਾਂਸ, ਕਨੇਡਾ, ਇੰਗਲੈਂਡ, ਹਾਲੈਂਡ ਆਦਿ ਦੇਸ਼ਾਂ ਦੇ ਵਿੱਚ ਜਥੇਬੰਦੀ ਨੂੰ ਜਥੇਬੰਦਕ ਪੈਮਾਨੇ ਉੱਪਰ ਸਰਗਰਮ ਕੀਤਾ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਜਥੇਬੰਦਕ ਢਾਂਚੇ ਨੂੰ ਉਸਾਰੂ ਰੂਪ ਵਿੱਚ ਚਲਾਉਣ ਦੇ ਲਈ ਬੱਬਰ ਸੁਖਦੇਵ ਸਿੰਘ ਨੇ ਜਥੇਬੰਦੀ ਦੇ ਪ੍ਰਬੰਧਕ ਢਾਂਚੇ ਨੂੰ ਮਾਲਵਾ,
ਮਾਝਾ ਦੁਆਬਾ ਜੋਨਾਂ ਵਿੱਚ ਵੰਡ ਕੇ 9 ਮੈਂਬਰੀ ਮੀਤ ਜਥੇਦਾਰਾਂ ਦੀ ਕਮਾਂਡ ਹੇਠ ਲਿਆਂਦਾ। ਅਜਿਹੇ ਕਈ ਹੋਰ ਫੈਸਲੇ ਕੀਤੇ ਗਏ ਅਤੇ 13 ਅਪ੍ਰੈਲ 1982 ਵਾਲੇ ਦਿਨ ਸਿੰਘਾਂ ਦੀ ਜੁਝਾਰੂ ਜਥੇਬੰਦੀ ਬੱਬਰ ਖਾਲਸਾ ਇੰਟਰਨੈਸ਼ਨਲ ਮੁਕੰਮਲ ਤੌਰ 'ਤੇ ਹੋਂਦ ਦੇ ਵਿੱਚ ਆਈ। ਭਾਵੇਂ ਕਿ ਉਸ ਵੇਲੇ ਧਰਮ ਯੁੱਧ ਮੋਰਚਾ ਵੀ ਚੱਲ ਰਿਹਾ ਸੀ, ਪਰ ਨਾਲੋ ਨਾਲ ਭਾਈ ਸੁਖਦੇਵ ਸਿੰਘ ਬੱਬਰ ਹੁਣਾਂ ਨੇ ਸਮੇਂ ਦੀ ਹਾਲਾਤ ਨੂੰ ਵੇਖਦਿਆਂ ਹੋਇਆਂ ਗੁਰੀਲਾ ਜੰਗ ਦੇ ਵਿੱਚ ਉਹਨਾਂ ਲੋਕਾਂ ਨੂੰ ਸੋਧਣ ਦਾ ਵਿਉਂਤਬੰਦੀ ਕੀਤੀ। ਗੁਰੀਲੇ ਜੰਗ ਦੇ ਤੌਰ 'ਤੇ ਉਹਨਾਂ ਦਾ ਮਤਲਬ ਸੀ ਕਿ ਆਪਣਾ ਕੰਮਕਾਜ ਵੀ ਉਹਨਾਂ ਨੇ ਕਰਨਾ ਅਤੇ ਨਾਲ ਦੀ ਨਾਲ ਪੰਥ ਦੇ ਦੁਖੀ ਲੋਕ ਸਨ ਉਹਨਾਂ ਨੂੰ ਵੀ ਸੋਧਾ ਲਾਉਣਾ। ਅਤੇ ਉਹਨਾਂ ਦੇ ਵਿੱਚ ਭਾਈ ਸੁਖਦੇਵ ਸਿੰਘ ਬੱਬਰ ਜੀ ਇੱਕ ਆਮ ਠੇਕੇਦਾਰੀ ਦਾ ਕੰਮ ਵੀ ਕਰਦੇ ਸਨ ਅਤੇ ਖੁਫੀਆ ਏਜੰਸੀਆਂ ਤੋਂ ਬਚਣ ਦਾ ਉਹਨਾਂ ਦਾ ਇੱਕ ਸਭ ਤੋਂ ਵੱਡਾ ਇਹ ਤੌਰ ਤਰੀਕਾ ਸੀ ਅਤੇ ਆਪਣੇ ਐਕਸ਼ਨਾਂ ਨੂੰ ਵੀ ਉਹ ਪਤਾ ਨਹੀਂ ਸੀ ਲੱਗਣ ਦਿੰਦੇ। ਅਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਹ ਗੁਪਤ ਭੇਦ ਜਦੋਂ ਸਾਹਮਣੇ ਆਏ ਤਾਂ ਉਸ ਵਕਤ ਉਹਨਾਂ ਲੋਕਾਂ ਨੇ ਆਪਣੇ ਦੰਦਾਂ ਥੱਲੇ ਉਂਗਲੀਆਂ ਦੇ ਕਰਕੇ ਹੈਰਾਨ ਹੋ ਕੇ ਹੈਰਾਨੀ ਪ੍ਰਗਟ ਕੀਤੀ, ਕਿਉਂਕਿ ਉਸ ਵਕਤ ਜਿਹੜੀਆਂ ਖੁਫੀਆ ਏਜੰਸੀਆਂ ਸਨ ਉਹ ਸਮਝਦੀਆਂ ਸਨ ਕਿ ਬੱਬਰ ਸੁਖਦੇਵ ਸਿੰਘ ਉਹ ਪਾਕਿਸਤਾਨ ਦੇ ਵਿੱਚ ਚਲੇ ਗਏ ਨੇ ਅਤੇ ਉੱਥੇ ਆਪਣੀ ਜ਼ਿੰਦਗੀ ਜਿਉਂਦੇ ਨੇ। ਪਰ 1978 ਤੋਂ ਲੈ ਕੇ 1992 ਤੱਕ ਉਹਨਾਂ ਨੇ ਗੁਰੀਲਾ ਜੀਵਨ ਦੇ ਵਿੱਚ ਸਭ ਤੋਂ ਵੱਧ ਵੱਡੇ ਵੱਡੇ ਐਕਸ਼ਨ ਕੀਤੇ, ਇਸ ਕਰਕੇ ਉਹਨਾਂ ਨੂੰ ਗੁਰੀਲਾ ਜੰਗ ਦੇ ਮਹਾਨਾਇਕ ਆਖ ਕੇ ਵੀ ਸਤਿਕਾਰਿਆ ਜਾਂਦਾ ਹੈ। ਸ਼ਹੀਦ ਭਾਈ ਸੁਖਦੇਵ ਸਿੰਘ ਬੱਬਰ ਦੀ ਅਗਵਾਈ ਹੇਠ ਬੱਬਰ ਖਾਲਸਾ ਜਥੇਬੰਦੀ ਵੱਲੋਂ ਪੰਥ ਦੇ ਦੁਖੀਆਂ ਨੂੰ ਸੋਧਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। 19 ਅਪ੍ਰੈਲ 1985 ਵਾਲੇ ਦਿਨ ਅੰਮ੍ਰਿਤਸਰ ਸਾਹਿਬ ਦੇ ਕਾਂਗਰਸੀ ਆਗੂ ਰਘੁਨੰਦਨ ਲਾਲ ਭਾਟੀਆ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਪਰ ਉਹਦੀ ਕਿਸਮਤ ਚੰਗੀ ਸੀ ਕਿ ਉਹ ਬਚ ਗਿਆ। 19 ਜਨਵਰੀ 1987 ਵਾਲੇ ਦਿਨ ਬੱਬਰ ਜੁਝਾਰੂਆਂ ਵੱਲੋਂ ਕਾਂਗਰਸ ਦੇ ਇੱਕ ਫਿਰਕਾ ਪ੍ਰਸਤ ਆਗੂ ਜੋਗਿੰਦਰ ਪਾਲ ਪਾਂਡੇ ਨੂੰ ਲੁਧਿਆਣੇ ਵਿੱਚ ਉਸਦੇ ਕਾਰੇ ਦੀ ਸਜ਼ਾ ਦਿੱਤੀ। 24 ਅਗਸਤ 1987 ਵਾਲੇ ਦਿਨ ਫਿਰਕੂ ਸੋਚ ਵਾਲੇ ਖੁਸ਼ੀ ਰਾਮ ਅਤੇ ਰਾਧੇ ਸ਼ਾਮ ਮਲਹੋਤਰਾ ਨੂੰ ਸਜ਼ਾ ਦਿੱਤੀ। ਫਿਰ ਸਭ ਤੋਂ ਵੱਡਾ ਐਕਸ਼ਨ ਸਤਲੁਜ ਜਮੁਨਾ ਲਿੰਕ ਨਹਿਰ, ਜੋ ਪੰਜਾਬ ਦੇ ਪਾਣੀਆਂ ਦੀ ਲੁੱਟ ਕਰ ਰਹੀ ਸੀ, ਉਹਨੂੰ ਬਣਾਉਣਾ ਸ਼ੁਰੂ ਕੀਤਾ ਸੀ ਪ੍ਰਕਾਸ਼ ਸਿੰਘ ਬਾਦਲ ਵਰਗਿਆਂ ਨੇ। ਇੰਦਰਾ ਗਾਂਧੀ, ਦਰਬਾਰਾ ਸਿੰਘ ਲੌਂਗੋਵਾਲ ਅਤੇ ਹੋਰ ਸਿਆਸੀ ਆਗੂਆਂ ਨੇ ਰਲ ਕਰਕੇ ਉਸ ਨੂੰ ਪੰਜਾਬ ਦੇ ਨਾਲ ਧਰੋਹ ਕਮਾਇਆ। ਇਸ ਨਹਿਰ ਦਾ 75% ਕੰਮ ਬਰਨਾਲਾ ਸਰਕਾਰ ਵੱਲੋਂ ਪੂਰਨ ਕੀਤਾ ਗਿਆ, ਪਰੰਤੂ 23 ਜੁਲਾਈ 1990 ਵਾਲੇ ਦਿਨ ਭਾਈ ਬਲਵਿੰਦਰ ਸਿੰਘ ਚਟਾਣਾ, ਭਾਈ ਬਲਵੀਰ ਸਿੰਘ ਫੌਜੀ, ਭਾਈ ਜਗਤਾਰ ਸਿੰਘ, ਭਾਈ ਹਰਮੀਤ ਸਿੰਘ ਭਿਓਵਾਲ ਤੇ ਭਾਈ ਸੁਖਦੇਵ ਸਿੰਘ ਬੱਬਰ ਦੀ ਅਗਵਾਈ ਹੇਠ ਸਤਲੁਜ ਜਮੁਨਾ ਲਿੰਕ ਨਹਿਰ ਦੇ ਚੀਫ ਇੰਜੀਨੀਅਰ ਅਤੇ ਸੀਨੀਅਰ ਇੰਜੀਨੀਅਰ ਨੂੰ ਚੰਡੀਗੜ੍ਹ ਵਿਖੇ ਸੋਧ ਦਿੱਤਾ ਗਿਆ ਤੇ ਇਸ ਤੋਂ ਮਗਰੋਂ ਮੁੜ ਸਤਲੁਜ ਜਮੁਨਾ ਲਿੰਕ ਨਹਿਰ ਬਣਾਉਣ ਦੀ ਕਿਸੇ ਦੇ ਵਿੱਚ ਹਿੰਮਤ ਨਹੀਂ ਪਈ। 21 ਅਗਸਤ 1999 ਵਾਲੇ ਦਿਨ ਇੱਕ ਬੁੱਚੜ ਅਫਸਰ ਜਿਹਦਾ ਨਾਮ SSP ਗੋਬਿੰਦ ਰਾਮ ਸੀ, ਇਸ ਨੇ ਭਾਈ ਸੁਖਦੇਵ ਸਿੰਘ ਬੱਬਰ ਦੀ ਭਾਬੀ ਅਤੇ ਭਾਈ ਮਾਹਿਲ ਸਿੰਘ ਬੱਬਰ ਦੀ ਸਿੰਘਣੀ ਬੀਬੀ ਗੁਰਮੀਤ ਕੌਰ ਨੂੰ ਅੰਮ੍ਰਿਤਸਰ ਸਾਹਿਬ ਤੋਂ ਅਗਵਾ ਕਰ ਲਿਆ ਅਤੇ ਬਟਾਲੇ ਦੇ ਬਦਨਾਮ ਤਸੀਹਾ ਕੇਂਦਰ ਲੈ ਗਿਆ, ਜਦੋਂ ਕਿ ਬੀਬੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਮਹਿਲਾ ਪੁਲਿਸ ਅਧਿਕਾਰੀਆਂ ਦਾ ਹੋਣਾ ਬੜਾ ਜ਼ਰੂਰੀ ਸੀ, ਪਰ ਉਹਨਾਂ ਨੇ ਕਾਨੂੰਨ ਨੂੰ ਆਪਣੀ ਜੇਬ ਦੇ ਵਿੱਚ ਪਾਇਆ ਹੋਇਆ ਸੀ। ਇਹਨਾਂ ਦੋਨਾਂ ਬੀਬੀਆਂ ਦੇ ਉੱਤੇ ਬੇਹੱਦ ਜਲੀਲ ਕੀਤਾ ਗਿਆ ਅਤੇ ਮਰਦਾਂ ਵਾਂਗੂ ਇਹਨਾਂ ਦੇ ਉੱਤੇ ਤਸ਼ੱਦਦ ਜਿਹੜਾ ਸੀ ਉਹ ਢਾਇਆ ਗਿਆ। ਉਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਨੇ ਇਸ ਗੱਲ ਦਾ ਖਾਸ ਐਕਸ਼ਨ ਲਿਆ, ਬਟਾਲੇ ਥਾਣੇ ਦਾ ਘਰਾਓ ਕੀਤਾ ਅਤੇ ਉਹਨਾਂ ਨੂੰ ਛਡਾਇਆ। ਇਸ ਹੰਕਾਰੀ ਮਨੁੱਖ ਗੋਬਿੰਦ ਰਾਮ, ਉਹਨੇ ਇਹ ਗੱਲ ਕਹੀ ਸੀ ਕਿ ਹੁਣ ਗੁਰੂ ਗੋਬਿੰਦ ਸਿੰਘ ਨੂੰ ਸਿੱਖ ਭੁੱਲ ਜਾਣਗੇ, ਗੋਬਿੰਦ ਰਾਮ ਨੂੰ ਚੇਤੇ ਕਰਨਗੇ, ਪਰੰਤੂ 10 ਜਨਵਰੀ 1990 ਨੂੰ PAP ਦੇ ਉਸਦੇ ਆਧੁਨਿਕ ਸੁਰੱਖਿਅਤ ਦਫ਼ਤਰ ਦੇ ਵਿੱਚ ਉਸਦੇ ਕਮਰੇ ਵਿੱਚ ਲੱਗੇ ਕੂਲਰ ਦੇ ਵਿੱਚ ਬੰਬ ਫਿੱਟ ਕਰਕੇ ਸਿੰਘਾਂ ਨੇ ਉਸ ਨੂੰ ਪਾਰ ਬੁਲਾ ਦਿੱਤਾ ਅਤੇ ਇਸ ਹੰਕਾਰੀ ਬੁੱਚੜ ਗੋਬਿੰਦ ਰਾਮ ਦਾ ਕੱਖ ਵੀ ਨਾ ਲੱਭਿਆ। ਇਹ ਐਕਸ਼ਨ ਵੀ ਭਾਈ ਸੁਖਦੇਵ ਸਿੰਘ ਬੱਬਰ ਹੁਰਾਂ ਵੱਲੋਂ ਹੀ ਕੀਤਾ ਗਿਆ, ਪਰੰਤੂ ਬੱਬਰ ਜਥੇਬੰਦੀ ਵੱਲੋਂ ਇਹ ਖਾਸ ਖਿਆਲ ਰੱਖਿਆ ਜਾਂਦਾ ਸੀ ਵੀ ਕਿਸੇ ਨਿਰਦੋਸ਼ ਹਿੰਦੂ ਨੂੰ ਕੁਝ ਨਹੀਂ ਕਿਹਾ ਜਾਵੇ ਅਤੇ ਜਿਹੜਾ ਦੋਸ਼ੀ ਹੈ ਉਹ ਭਾਵੇਂ ਕਿਸੇ ਵੀ ਧਰਮ ਦਾ ਹੋਵੇ ਉਹਨੂੰ ਪਾਰ ਬਲਾ ਦਿੱਤਾ ਜਾਵੇ। ਉਹਨਾਂ ਦਾ ਇੱਕੋ ਇੱਕ ਅਕੀਦਾ ਸੀ ਕਿ ਖਾਲਿਸਤਾਨ ਦੀ ਹੋਂਦ ਜਿਹੜੀ ਹੈ ਉਸ ਨੂੰ ਲੈ ਕੇ ਆਉਂਦਾ ਜਾਵੇ। ਬੱਬਰ ਖਾਲਸਾ ਵੱਲੋਂ ਪੰਜਾਬ ਦੇ ਅੰਦਰ ਪੰਜਾਬੀ ਭਾਸ਼ਾ ਜਿਹੜੀ ਹੈ ਉਸ ਨੂੰ ਲਾਗੂ ਕਰਨ ਦਾ ਵੀ ਯਤਨ ਕੀਤਾ ਗਿਆ ਅਤੇ ਇਸੇ ਤਹਿਤ
18 मई 1992 वाले दिन आल इंडिया के पटियाला के डायरैक्टर M.L. मनचंदा नूं अगवा किया गया तां जो रेडियो तो पंजाबी बोली नूं लागू करने लई दबाव पाया जाए, पर पंजाबी बोली लागू ना करन दी मंग ना मन करके आखिर उसनूं भी गड्डी चाढ़ दिता गया। 9 अगस्त 1992 वाले दिन दियां अखबारां विच एक खबर नशर हुई कि बब्बर खालसा इंटरनेशनल दे मुखी भाई सुखदेव सिंह बब्बर पुलिस मुकाबले विच हलाक हो गए और उन्होंने जो प्रेस कॉन्फ्रेंस की गई उस प्रेस कॉन्फ्रेंस दे विच उन्होंने दिखाया गया कि डेलो सियानेवाल सड़क के उत्ते 5 बजे डेलो वालों आउंदी नीले रंग की मारुति कार नूं पिंड धरोड़ विखे सूए कोल नाके दे उत्ते रुकण दा इशारा किया गया ते वह कार नहीं रुकी, उहदे विचों दो नौजवान भज गए अते जदों उन्हां नूं वार्निंग दित्ती गई ते उन्हां ने फायरिंग की अते उस फायरिंग दे विच अक्रॉस फायरिंग दे विच एक नौजवान शहीद हो गया। उहदी उम्र जिहड़ी सी उह 35-36 वरियां दी सी ते उस लाश नूं विखाया गया ते इह प्रेस कॉन्फ्रेंस किया गया भी उसकी लाश दे विचों एक डायरी निकली अते उस डायरी दे अनुसार उसकी शनाख्त भाई सुखदेव सिंह वासी दासूवाल वजों हुई है। KPS गिल ने यह शरेआम झूठ जिहड़ा सी उह बोलिया गया। हालांकि भाई सुखदेव सिंह बब्बर दे सिर उपर 25 लाख दा इनाम रख्या होया सीगा, परंतु एक दिन पहला भाव 8 अगस्त नूं भाई सुखदेव सिंह बब्बर नूं किसी सूईए दे कारण उन्हां नूं पकड़ लिया गया सी। हालांकि भाई सुखदेव सिंह बब्बर पटियाला विखे बहुत लंबा समां ठेकेदारी दा काम करदे रहे अते ठेकेदारां नूं भी मिलदे रहे, पुलिस वालियां नूं भी मिलदे रहे, किसी नूं भी इस गल दा पता नहीं लगा अते उन्हां ने पटियाले रहिंदियां होइयां ही बहुत सारे काम दा ठेका लैके काम कीता। उन्हां ने सरहंद तों पटियाला सड़क बनाउण दा ठेका लिया, ढिलवां दे रेलवे पुल बनाउण दा ठेका लिया, आदमपुर मिट्टियाणा नहर पक्की करन दा उन्हां ने ठेका लिया अते आस पास दे होर बहुत सारे सरकारी ठेके लैके उन्हां ने ਇਹ ਕਰਮ ਕੀਤਾ ਸੀ, ਪਰੰਤੂ ਕਿਸੇ ਮੁਖਬਰ ਨੇ ਭਾਈ ਸੁਖਦੇਵ ਸਿੰਘ ਬੱਬਰ ਦੀ ਮੁਖਬਰੀ ਕੀਤੀ ਅਤੇ ਉਹਨਾਂ ਨੂੰ ਪਕੜ ਲਿਆ ਗਿਆ। ਉਹਨਾਂ ਦੇ ਉੱਤੇ ਇੰਤਹਾ ਤਸ਼ੱਦਦ ਜਿਹੜਾ ਸੀ ਉਹ ਕੀਤਾ ਗਿਆ। 8 ਅਗਸਤ ਨੂੰ ਉਹਨਾਂ ਨੂੰ ਪਕੜਿਆ ਗਿਆ ਸੀ। 8 ਅਗਸਤ ਦੇ ਦਰਮਿਆਨ ਦਿਨ ਅਤੇ ਰਾਤ ਉਹਨਾਂ ਦੇ ਉੱਤੇ ਤਸ਼ੱਦਦ ਰੱਜ ਕੇ ਕੀਤਾ ਗਿਆ, ਪਰੰਤੂ ਭਾਈ ਸੁਖਦੇਵ ਸਿੰਘ ਬੱਬਰ ਦੀ ਮੁਖ ਦੇ ਵਿੱਚੋਂ ਉਹ ਕੁਝ ਵੀ ਖੁਲਵਾ ਨਾ ਸਕੇ। ਅਤਿਅੰਤ ਤਸ਼ੱਦਦ ਤੋਂ ਬਾਅਦ ਉਹਨਾਂ ਦਾ ਨਕਲੀ ਮੁਕਾਬਲਾ ਬਣਾ ਕਰਕੇ ਅੱਜ ਦੇ ਦਿਨ ਭਾਵ 9 ਅਗਸਤ 1992 ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੂੰ ਜਿਹੜਾ ਸੀ ਉਹ ਅਸਲੀ ਮੁਕਾਬਲੇ ਵਿੱਚ ਸ਼ਹੀਦ ਕਰਾਰ ਦਿੱਤਾ ਗਿਆ ਅਤੇ ਇਹ ਵੀ ਉਹਨਾਂ ਦੇ ਜੀਵਨ ਦਾ ਇੱਕ ਪੱਖ ਸੀ ਕਿ 9 ਅਗਸਤ 1975 ਨੂੰ ਉਹਨਾਂ ਦਾ ਜਨਮ ਹੁੰਦਾ ਹੈ ਅਤੇ 9 ਅਗਸਤ 1992 ਨੂੰ ਉਹਨਾਂ ਦੀ ਸ਼ਹਾਦਤ ਹੁੰਦੀ ਹੈ। 9 ਅਗਸਤ ਜਨਮ ਅਤੇ 9 ਅਗਸਤ ਉਹਨਾਂ ਦੀ ਸ਼ਹੀਦੀ, ਕੇਵਲ ਸਨ ਬਦਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ